वाहिगुरु जी का खालसा वाहिगुरु जी की फतह। जंगवीर सिंह स्वागत करता हाँ। जिथे कि तुम देखा किसानी धरने पर डटे हुए हैं, हर वक्त जी आप जी ने अपडेट दे रहे हैं, उस जगह पर इस धरने में किस किस बंद का किन्ना किन्ना योगदान, कौन कौन इतने पहुँच रहा है, उन्होंने बारे आप जी ने जानू करा रहे हैं। इस तरह ही इतने छोटे छोटे बच्चे पहुँचे ने जो कि कबड्डी के प्लेयर ने जो कि इंटरनेशनल लेवल तक खेड चुके हैं, तो आप गलबात करने हैं उन्हों का की योगदान, इतने वो किस तरह अपना योगदान पा रहे हैं, उन्होंने गलबात करने हैं और जानने हैं। वाहिगुरु जी का खालसा वाहिगुरु जी की फतेह। खालसा वाहिगुरु जी की फतेह। सब तो पहला आप जानना चाहेंगे तुम इतने पहुंचे हो, तुम तो इतने लैके कौन आया है और तुम किस तरह इतने पहुंचे? हेलो, मेरा डैडी लैके आए, मेरा डैडी कोच ही आए साडा। अच्छा जी, तो मैं सुनया कि तुम अपने स्पीच भी दी है स्टेज के उत्ते, बहुत सोहनी स्पीच दी है, बड़ी सोहनिया तुम गल्ला बोलिया ने, वह साढ़े दर्शकों को भी सुनाओ जी। वाहिगुरु जी का खालसा वाहिगुरु जी की फतेह। तू पंजाब का वारस हो भगत सराबियां दा, तेरे रगा च खून दौड़दा गदरी बाबियां दा। तू पंजाब का वारस हो भगत सराबियां दा, तेरे रगा च खून दौड़दा गदरी बाबियां दा। जेड़ियां गल्लां अज मैं कहती हूँ मुड़ किसी ने कहनिया नहीं, आ टीकियां वाले खून च मित्रा अणखा रहनिया नहीं, आ टीकियां वाले खून च मित्रा अणखा रहनिया नहीं। काबिल तक सी झूल दे झंडे ओ मर्द दलेरां दे, सी दिंदे हथाना पाड़ जवाड़े शेरां दे। काबिल तक सी झूल दे झंडे ओ मर्द दलेरां दे, सी दिंदे हथाना पाड़ जवाड़े शेरां दे। हरी सिंह नलूए वांगू दुनिया ते धुम्मा पैणियां नहीं, आ टीकियां वाले खून च मित्रा अणखा रहनिया नहीं, आ टीकियां वाले खून च मित्रा अणखा रहनिया नहीं। वाहिगुरु जी की फतेह। देखिया तुसीं वी सोहणे बच्चे ने किन्नी सोहणी लाइनां बोलियां, जिहड़े पंजाब दे जिहड़े बच्चिआं च इन्ना जज्बा है, ते फिर ओह जज्बा तुसीं देखो कि मन सकदे हो कि कलू ने काले कानून मोदी रद्द नहीं करूगा, ये जज्बा इन्हां दे विच जागदा। और बच्चे तुहानूं दस्सो वी आ कि तुहानूं किहने सिखाया सब तों? हांजी, बसंत सिंह बाजेखाने तों ही उत्थे उहने बोलिया ही, उत्थों सिख्या ही। अच्छा, तुहानूं इन्हां लाइनां दा मतलब पता? हांजी। ते सब तो पहला तुसीं दस्सो सानूं वी तुसीं इत्थे पहुंचे हो, किहड़ी किहड़ी गेमां कित्थे तक, किहड़ी गेम कित्थे तक तुसीं कित्थे किहड़ी कंट्री च खेड के आए हो? मलेशिया खेड़े आए हैं जी। अच्छा, यूपी ते हरियाणा जी। हर जगह जीत के आए हो? जीत के। अपना नाम दस्सो की है तुहाडा? टाइगर कहंदे कबड्डी। ते तुहाडी टीम च किन्ने बंदे प्लेयर ने? साडी टीम च जी प्लेयर पूरे 18 हुंदे आ जी। हां जी, 16 6 8 हो जाने। ते तुहानूं इस गेम सिखांदा कौन है? ਤਾਨੂੰ ਇਹ ਗੇਮ ਮੇਰੇ ਡੈਡੀ ਸਿਖਾਉਂਦੇ ਆ। ਡੈਡੀ ਸਿਖਾਉਂਦੇ ਆ। ਤੇ ਜਦੋਂ ਤੁਸੀਂ ਬਾਹਰ ਖੇਡਣ ਜਾਂਦੇ ਹੋ, ਤੁਹਾਡੇ 'ਚ ਜਿਹੜਾ ਜੋਸ਼, ਜਿਹੜਾ ਜਜ਼ਬਾ, ਤੁਹਾਡਾ ਕੌਨਫੀਡੈਂਸ ਕੌਣ ਵਧਾਉਂਦਾ? ਵਾਹੇ, ਬਾਬੇ ਦੀ ਮਿਹਰ ਨਾਲ ਵਧ ਹੀ ਜਾਂਦਾ ਜੀ ਉੱਥੇ। ਹਾਂ, ਬਾਬੇ ਦੀ ਮਿਹਰ ਨਾਲ ਵਧ ਜਾਂਦਾ। ਔਰ ਤੁਹਾਡੀ ਟੀਮ ਦੇ ਬੱਚੇ ਨਾਂ ਨੂੰ ਦੱਸ, ਤੇਰਾ ਨਾਂ ਕੀ ਭਾਜੀ? ਪਿਸਟਲ। ਪਿਸਟਲ। ਤੁਹਾਡਾ? ਸਲੇਡਾ। ਕੋਬਰਾ। ਤੁਹਾਡਾ? ਜੈਰੀ। ਦੇਖੋ ਜੀ ਭਾਈ, ਨਾਮ ਕਿਹੋ ਜਿਹੇ ਖਤਰਨਾਕ ਰੱਖੇ ਹੋਏ ਨੇ, ਤੇ ਪਲੇਅਰ ਵੀ ਕਿਹੋ ਜਿਹੇ ਖਤਰਨਾਕ ਹੀ ਨੇ, ਜਿਹੜੇ ਇੰਟਰਨੈਸ਼ਨਲ ਲੈਵਲ ਤੱਕ ਖੇਡ ਕੇ ਇੱਥੇ ਆ ਗਏ ਨੇ। ਆਓ ਉਹਨਾਂ ਦੇ ਕੋਚ ਨਾਲ ਵੀ ਗੱਲ ਕਰਦੇ ਹਾਂ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਕੋਚਿੰਗ ਦੇ ਰਹੇ ਨੇ, ਵੀ ਜੇ ਐਡਾ ਟਾਈਗਰ, ਸ਼ਲੇਡਾ, ਪਿਸਟਲ, ਐਡਾਂ ਦੇ ਧਮਾਕੇਦਾਰ ਬੰਦੇ ਨਾਲ ਲੈ ਕੇ ਫਿਰਦੇ ਪਏ ਆ, ਤੇ ਮੋਦੀ ਨੂੰ ਡਰਾਉਣ ਡੇ ਆ, ਮਤਲਬ ਕਿ ਮੋਦੀ ਨੂੰ ਸੁਣ ਲਿਆ ਇਹਨਾਂ ਨੇ ਨਾ, ਤੇ ਮੇਰੇ ਹਿਸਾਬ ਨਾਲ ਅਗਲੇ ਦਿਨ ਹੀ ਕਹਿ ਦੂ ਕੋਈ ਆਪਾਂ ਕੈਂਸਲ ਹੀ ਕਰ ਦੇਣੇ ਨੇ ਬਿੱਲ। ਆਓ ਜੀ, ਕੋਚ ਸਾਹਿਬ ਨਾਲ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਆਪਾਂ ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਕਿ ਵੀ ਤੁਸੀਂ ਇਹ ਬੱਚਿਆਂ ਨੂੰ ਕੋਚਿੰਗ ਕਿਸ ਹਿਸਾਬ ਨਾਲ ਦਿੰਦੇ ਹੋ, ਵੀ ਜਿਹੜਾ ਬੱਚੇ ਨੇ ਵਧੀਆ ਪਲੇਅਰ ਤੁਸੀਂ ਇੰਟਰਨੈਸ਼ਨਲ ਲੈਵਲ ਤੇ ਖੇਡ ਕੇ ਆ ਗਏ ਹੋ? ਬਾਜੀ, ਉਹ ਵਾਹਿਗੁਰੂ ਦੀ ਮਿਹਰ ਆ, ਬਾਕੀ ਇਹ ਭੈਣ ਭਰਾਵਾਂ ਦਾ ਪਿਆਰ ਹੈ। ਜਦੋਂ ਸਾਨੂੰ ਇਹ ਪਿਆਰ ਕਰਦੇ ਆ, ਸਾਡੇ 'ਚ ਹੋਰ ਜੋਸ਼ ਭਰਿਆ ਜਾਂਦਾ ਹੈ। ਇਹ ਭੈਣ ਭਰਾ ਹੀ ਆ ਜਿਹੜੇ ਸਾਨੂੰ ਅੱਜ ਸਿਖਰਾਂ 'ਤੇ ਚੜਾਉਂਦੇ ਆ, ਅਤੇ ਇਹ ਕਿਸਾਨ ਵੀਰ ਹੀ ਹੈ ਜਿਨ੍ਹਾਂ ਕਰਕੇ ਅੱਜ ਅਸੀਂ ਉਚਾਈਆਂ ਛੂ ਰਹੇ ਹਾਂ, ਜਿਨ੍ਹਾਂ ਕਰਕੇ ਅੱਜ ਅਸੀਂ ਜਹਾਜ਼ਾਂ 'ਤੇ ਬਹਿ ਕੇ ਝੂਟੇ ਲੈ ਰਹੇ ਹਾਂ, ਇਹ ਸਭ ਕਿਸਾਨਾਂ ਦਾ ਕਰਕੇ ਹੈ ਜੀ, ਜਿਨ੍ਹਾਂ ਦੇ ਉਹ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਸੀਗੇ ਜਦੋਂ ਅਸੀਂ ਥੱਲੜੇ ਲੈਵਲ 'ਤੇ ਸੀਗੇ। ਅੱਜ ਸਾਡੀ ਲੋੜ ਆ ਉਹਨਾਂ ਨੂੰ, ਅਸੀਂ ਵੀ ਉਹਨਾਂ ਦੇ ਹੱਕਾਂ ਲਈ ਆ ਕੇ ਲੜਨ ਆਏ ਹਾਂ। ਆਪਾਂ ਜਾਣਨਾ ਚਾਹਾਂਗੇ ਤੁਸੀਂ ਇਸ ਕਿਸਾਨੀ ਧਰਨੇ 'ਚ ਕਿਸ ਤਰ੍ਹਾਂ ਯੋਗਦਾਨ ਪਾ ਰਹੇ ਹੋ, ਬੱਚੇ ਆਪਣੇ ਲੈ ਕੇ ਤੁਸੀਂ ਨਾਲ ਆਏ ਹੋ ਖਿਡਾਰੀ ਸਾਰੇ, ਅਤੇ ਕਿਸ ਤਰ੍ਹਾਂ ਆਪਣਾ ਯੋਗਦਾਨ ਇੱਥੇ ਵਿੱਚ ਪਾ ਰਹੇ ਹੋ ਤੁਸੀਂ? ਸਾਡਾ ਜੀ, ਅਸੀਂ ਹਫ਼ਤਾ ਪਹਿਲਾਂ ਵੀ ਰਹਿ ਕੇ ਗਏ ਇੱਥੇ, ਹੋ ਗਏ 15 ਕੁ ਦਿਨ, ਹੁਣ ਫੇਰ ਆਏ ਹਾਂ, ਕੱਲ੍ਹ ਰਾਤ ਹੀ ਆਏ ਅਸੀਂ। ਅਸੀਂ ਜਦੋਂ ਮੀਡੀਆ 'ਚ ਬਿਆਨ ਸੁਣਿਆ ਨਾ ਵੀ ਬਜ਼ੁਰਗ ਅਤੇ ਬੱਚੇ ਘਰੇ ਚਲੇ ਜਾਓ, ਉਦੋਂ ਅਸੀਂ ਤਿਆਰੀ ਖਿੱਚੀ ਵੀ ਬੱਚੇ ਲੈ ਕੇ ਚੱਲ ਗਏ, ਕਿਉਂਕਿ ਜਦੋਂ ਜੰਗ ਲੱਗ ਜੇ ਨਾ ਫਿਰ ਉਮਰਾਂ ਮਹਿਣੇ ਨਹੀਂ ਰਖਾਉਂਦੀਆਂ। ਜਿੱਦਾਂ ਕਿ ਸ਼ਹੀਦੀ ਦਿਹਾੜੇ ਚੱਲ ਰਹੇ, ਛੋਟੇ ਛੋਟੇ ਬਲਾਲਾਂ ਨੇ ਗੁਰੂ ਸਾਹਿਬ ਦੇ ਨੇ ਇੱਥੇ ਸ਼ਹੀਦੀਆਂ ਪਾਈਆਂ ਨੇ ਨਾ, ਅਤੇ ਉਸੇ ਤਰ੍ਹਾਂ ਤੁਸੀਂ ਵੀ ਆਪਣੇ ਬੱਚੇ ਲਿਆ ਕੇ ਦੱਸਣਾ ਚਾਹੁੰਦੇ
ਹੁੰਦੇ ਵੀ ਸਾਡੇ ਬੱਚੇ ਹਮੇਸ਼ਾ ਤਿਆਰ ਨੇ ਗੁਰੂ ਸਾਹਿਬ ਦੇ ਬੱਚੇ ਹਮੇਸ਼ਾ ਤਿਆਰ ਸ਼ਹੀਦੀਆਂ ਵਾਸਤੇ ਅਸੀਂ ਵਾਰਸੀ ਉਹਨਾਂ ਦੇ ਆ ਜੀ ਜਿਹੜੇ 7 ਤੇ 9 ਸਾਲ ਦੇ ਨੀਆਂ ਚ ਚਣੇ ਗਏ ਅਸੀਂ ਵਾਰਸੀ ਉਹਨਾਂ ਦੇ ਆ ਅਸੀਂ ਵਾਰਸੀ ਹਰੀ ਸਿੰਘ ਨਲੂਏ ਹੁਣਾਂ ਦੇ ਆ ਠੀਕ ਹੈ ਨਾ ਇਹ ਤਾਂ ਸਾਨੂੰ ਲੀਡਰਾਂ ਨੇ ਜਿਹੜਾ ਸਮਾਇਕਾਂ ਚ ਨਸ਼ਿਆਂ ਚ ਪਾ ਪਾ ਕੇ ਸਾਡਾ ਬੇੜਾ ਗਰਕ ਕਰਤਾ ਹੈ ਪਰ ਹਾਲੇ ਵੀ ਉਹ ਨੌਜਵਾਨ ਹੈਗੇ ਆ ਜਿਨ੍ਹਾਂ ਚ ਅਣਖ ਹਾਲੇ ਵੀ ਜਾਗਦੀ ਹੈ ਹਾਂ ਤੁਸੀਂ ਦੇਖਿਆ ਵੀ ਕਿਹਾ ਜਾਂਦਾ ਸੀ ਇਨਸਾਨ ਪੰਜਾਬ ਨਸ਼ਿਆਂ ਚ ਰੁੜਕ ਚੱਲਿਆ ਇਹ ਹੈ ਬਹੁਤ ਸਾਰੀ ਗੱਲਾਂ ਜਿਹੜੀਆਂ ਅਫਵਾਹਾਂ ਡਾਈ ਜਾਂਦੀਆਂ ਪਰ ਅੱਜ ਦੇਖ ਰਹੇ ਹਾਂ ਵੀ ਐਡੇ ਬੱਚੇ ਵੀ ਕਬੱਡੀ ਦੇ ਪਲੇਅਰ ਸਾਡੇ ਪੰਜਾਬ ਚ ਹੈਗੇ ਨੇ ਬਿਲਕੁਲ ਜੀ ਬਿਲਕੁਲ ਅਸੀਂ ਤਾਂ ਆਪ ਕਹਿੰਦੇ ਆ ਵੀ ਤੁਸੀਂ ਬੱਚਿਆਂ ਨੂੰ ਜਾਣ ਵਾਸਤੇ ਕਹਿੰਦੇ ਹੋ ਬੱਚੇ ਤੁਹਾਨੂੰ ਚੈਲੰਜ ਕਰਦੇ ਵੀ ਅਸੀਂ ਕਬੱਡੀ ਖੇਡਦੇ ਆ ਮੋਦੀ ਨੂੰ ਕਿਹਾ ਵੀ 30 ਸਕਿੰਟ ਦੀ ਰੇਡ ਹੁੰਦੀ ਹੈ ਤੇ ਤੂੰ ਪੁਆਇੰਟ ਲਿਜਾ ਕੇ ਦੇਖ ਲੈ ਇਹਨਾਂ ਤੋਂ ਤੇਰਾ ਮੈਚ ਹੀ ਨਹੀਂ ਪਿਆ ਕਦੇ ਪੰਜਾਬੀਆਂ ਨਾਲ ਵਾਹ ਵਾਹ ਜੀ ਦੇਖੋ ਬਹੁਤ ਬਹੁਤ ਸੋਨਿਆਰੇ ਸਾਡੀ ਵੀ ਬੇਨਤੀ ਕਰ ਲਓ ਸੁਣ ਲਓ ਤੇ ਇਨਸਾਨ ਬਣਨਾ ਜ਼ਰੂਰੀ ਹੈ ਖਿਡਾਰੀ ਤਾਂ ਬੰਦਾ ਬਣ ਹੀ ਜਾਂਦਾ ਜਦੋਂ ਕੋਚ ਦੇ ਕੋਲੇ ਆ ਜਾਂਦਾ ਖਿਡਾਰੀ ਤਾਂ ਉਹਨੇ ਬਣ ਹੀ ਜਾਣਾ ਆਪਾਂ ਸਮਾਜ 'ਚ ਵਿਚਰਨਾ ਹੈ ਸਮਾਜ 'ਚ ਕਿਸ ਤਰ੍ਹਾਂ ਵਿਚਰਨਾ ਹੈ ਉਹ ਇਹਨਾਂ ਨੂੰ ਪਹਿਲਾਂ ਸਿਹਤ ਦੇਈਦੀ ਹੈ ਖਿਡਾਰੀ ਦਾ ਤੁਹਾਡੇ ਸਾਹਮਣੇ ਤੁਸੀਂ ਵੇਖ ਲਏ ਹੁਣ ਵੀ ਤੁਹਾਨੂੰ ਸਟੰਟ ਕਰਕੇ ਐਕਸ਼ਨ ਕਰਕੇ ਦਿਖਾ ਦੇਣਗੇ ਇਹਨਾਂ 'ਚ ਕਿੰਨਾ ਕਰੰਟ ਹੈ ਹਾਂਜੀ ਹਾਂਜੀ ਬਸ ਤੁਸੀਂ ਇੱਕ ਹੁਣ ਆਪਾਂ ਲਾਸਟ ਸਵਾਲ ਤੁਹਾਡੇ ਕੋਲ ਪੁੱਛਣਾ ਚਾਹਾਂਗੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰਕਾਰ ਨੂੰ ਬੱਚੇ ਤੁਸੀਂ ਇੱਥੇ ਲੈ ਕੇ ਆਏ ਹੋ ਤੇ ਆਪ ਪਹੁੰਚੇ ਹੋ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰਕਾਰ ਨੂੰ ਜਿਵੇਂ ਕਿ ਦੇਖਿਆ ਕੱਲ ਮੀਟਿੰਗ ਦੇ ਵਿੱਚ 2 ਆਰਡੀਨੈਂਸ ਉਹਨਾਂ ਨੇ ਕੈਨਸਲ ਕਰ ਦਿੱਤੇ ਆ ਤੇ ਬਾਕੀਆਂ ਬਾਰੇ ਸੋਚ ਰਿਹਾ 4 ਤਰੀਕ ਨੂੰ ਮੀਟਿੰਗ ਆ ਚੰਗਾ ਰਹੂਗਾ ਜੇ ਸੁਧਰ ਜਾਊਗਾ ਤਾਂ ਜੀ ਹਾਂਜੀ ਹੈ ਨਾ ਚੰਗਾ ਰਹੂਗਾ ਜੇ ਸੁਧਰ ਜਾਊਗਾ ਹਲੇ ਕਈ ਵੀਰ ਉਹਨਾਂ ਨੂੰ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਜਿਹੜੇ ਵੀਰ ਘਰਾਂ 'ਚ ਬੈਠੇ ਆ ਵੀ ਆ ਛੋਟੇ ਬੱਚਿਆਂ ਲਈ ਦੇਖ ਲਓ ਇਹ ਆ ਸਕਦੇ ਆ ਤੇ ਤੁਹਾਨੂੰ ਕੀ ਹੋਇਆ ਤੁਸੀਂ ਵੀ ਰਜਾਈਆਂ 'ਚ ਮੂੰਹ ਦੇ ਦੇ ਕੇ ਫੇਸਬੁੱਕ ਤੇ ਪਾਈ ਜਾਂਦੇ ਆ ਬਾਈ ਸਾਨੂੰ ਰੱਦ ਕਰੋ ਕਾਨੂੰਨ ਰੱਦ ਕਰੋ ਕਿਸਾਨ ਏਕਤਾ ਜਿੰਦਾਬਾਦ ਵਟਸਐਪ ਤੇ ਪਾਈ ਜਾਂਦੇ ਨੈੱਟ ਵਾਲੇ ਆ ਤੁਸੀਂ ਤੁਸੀਂ ਆ ਕੇ ਇੱਥੇ ਖੜੋ ਫੇਰ ਹੀ ਪਤਾ ਲੱਗੂ ਇੱਕੋ ਸਰਕਾਰਾਂ ਨੂੰ ਅਸੀਂ ਕਹਿ ਰਹੇ ਹਾਂ ਜਿਹੜੇ ਇਹਨਾਂ ਨੂੰ ਪੰਜਾਬ 'ਚ ਸੱਦ ਕੇ ਇਹਦੇ ਹੱਥ 'ਚ ਤਲਵਾਰਾਂ ਫੜਾਉਂਦੇ ਸੀ ਇਹਨੂੰ ਸਰੋਪੇ ਪਾਉਂਦੇ ਸੀ ਇਹ ਕਾਰਗਲ ਦੀ ਜੰਗ ਨਹੀਂ ਜਿੱਤ ਕੇ ਆਇਆ ਸੀ ਇਹਦੀ ਸਾਨੂੰ ਦੇਣ ਕੀ ਹੈ ਐਵੇਂ ਤੁਸੀਂ ਸਿਰ ਚੜਾਇਆ ਜੇ ਪੰਜਾਬੀ ਇਹਨੂੰ ਸਿਰ ਚੜਾ ਸਕਦੇ ਆ ਤੇ ਇਹਨੂੰ ਲਾਹ ਵੀ ਸਕਦੇ ਆ ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਇੱਥੇ ਪਹੁੰਚਣ 'ਚ ਬੱਚਿਆਂ ਦਾ ਜਜ਼ਬਾ ਔਰ ਪੰਜਾਬ ਦੇ ਲੋਕਾਂ ਨੂੰ ਜਿਹੜੇ ਬੰਦੇ ਅੱਜ ਘਰ ਬੈਠੇ ਹੋਏ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਇੱਥੇ ਪਹੁੰਚਣਾ ਚਾਹੀਦਾ ਜਿਹੜੇ ਜਿਹੜੇ ਬੱਚੇ ਪਹੁੰਚ ਗਏ ਆ ਅਤੇ ਕੋਈ ਛੋਟੀ ਮੋਟੀ ਗੱਲ ਤਾਂ ਹੈ ਨਹੀਂ ਇਸੇ ਤਰ੍ਹਾਂ ਹੀ ਤੁਸੀਂ ਸਾਂਝਾ ਪੰਜਾਬ ਨਾਲ ਜੁੜੇ ਰਹੋ ਆਪ ਜੀ ਦੇ ਰੂਬਰੂ ਆਪਾਂ ਇਸ ਤਰ੍ਹਾਂ ਦੀਆਂ ਸਖਸ਼ਤਾਂ ਕਰਾਉਂਦੇ ਰਹਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ ਯੂਟਿਊਬ 'ਤੇ